ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਦੇ ਹਾਂ ਚੰਡੀਗੜ੍ਹ ਦੇ ਪਿੰਡਾਂ ਦੇ ਨੇੜੇ ਜਿਹੜੀਆਂ ਸ਼ਾਮਲਾਟ ਜ਼ਮੀਨਾਂ 'ਤੇ ਕੰਪਨੀਆਂ ਦੇ ਨਾਲ ਮਿਲ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਨਜਾਇਜ਼ ਤੌਰ 'ਤੇ ਖਰੀਦ ਕਰਕੇ ਉਸ ਨੂੰ ਸਸਤੇ ਰੇਟ 'ਤੇ ਖਰੀਦ ਕੇ ਮਹਿੰਗੇ ਭਾਅ 'ਤੇ ਅੱਗੇ ਅੱਗੇ ਵੇਚੀਆਂ। ਉਹਦੇ ਲਈ ਇਨਸਾਫ ਲੈਣ ਲਈ ਸਰਦਾਰ ਅਵਤਾਰ ਸਿੰਘ ਜੀ ਨਾਗਲਾ, ਜਿਹੜੇ ਕਿ ਜਾਣ ਪਹਿਚਾਣ ਦੇ ਮੁਤਾਜ ਨਹੀਂ, ਜਿਨ੍ਹਾਂ ਨੇ ਸ਼ਾਮਲਾਟ ਜ਼ਮੀਨਾਂ ਬਚਾਉਣ ਲਈ ਲੰਬੇ ਸਮੇਂ ਸੰਘਰਸ਼ ਕੀਤਾ, ਜਿਹੜੇ ਕਿ ਸੰਘਰਸ਼ ਦੌਰਾਨ 29 ਦਿਨ ਸਫੈਦੇ ਉੱਤੇ ਚੜ੍ਹੇ ਰਹੇ ਔਰ ਇਨਸਾਫ ਲਈ ਪੂਰੇ ਪੰਜਾਬ ਦੇ ਵਿੱਚ ਇਹ ਚਰਚਾ ਬਣੀ ਰਹੀ ਕਿ ਸਰਦਾਰ ਅਵਤਾਰ ਸਿੰਘ ਨਾਗਲਾ ਇੱਕ ਇਨਸਾਫ ਦੀ ਲੜਾਈ ਲਈ ਇੰਨਾ ਸਖਤ ਔਰ ਦੁੱਖਾਂ ਭਰਿਆ ਸੰਘਰਸ਼ ਕਰ ਰਹੇ ਨੇ। ਉਹਨਾਂ ਬਾਰੇ ਗੱਲ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਨਾਗਲਾ ਜੀ ਨਾਲ। ਨਾਗਲਾ ਸਾਹਿਬ ਜੀ, ਤੁਸੀਂ ਸ਼ਾਮਲਾਟ ਜਿਹੜੀਆਂ ਜ਼ਮੀਨਾਂ ਸੀਗੀਆਂ ਪਿੰਡਾਂ ਦੀਆਂ ਆਪਣਿਆਂ ਦੀਆਂ, ਤੁਹਾਡਾ ਪਿੰਡ ਨਾਗਲਾ ਅਤੇ ਨਾਲ ਹੋਰ ਪਿੰਡ ਨੇ, ਉਹਨਾਂ ਲਈ ਤੁਸੀਂ ਜੋ ਸੰਘਰਸ਼ ਕੀਤਾ ਉਹ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਦੱਸੋ ਵੀ ਤੁਸੀਂ ਕਿਵੇਂ ਇਨਸਾਫ ਲੈਣ ਲਈ ਸੰਘਰਸ਼ ਕਰਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਨਾ ਟਾਈਮ ਟੀਵੀ ਚੈਨਲ ਵੱਲੋਂ ਜੋ ਅੱਜ ਇਹ ਮੌਕਾ ਮਿਲਿਆ ਹੈ, ਚੰਡੀਗੜ੍ਹ ਦੇ ਆਸ ਪਾਸ ਜੋ ਸ਼ਾਮਲਾਤ ਲੈਂਡ ਜ਼ਮੀਨਾਂ ਨੂੰ ਹੜੱਪਿਆ ਗਿਆ ਹੈ, ਜਿਵੇਂ ਕਿ ਲੈਂਡ ਮਾਫੀਆ, ਮਾਈਨਿੰਗ ਮਾਫੀਆ, ਹਾਊਸਿੰਗ ਪ੍ਰੋਜੈਕਟ ਮਾਫੀਆ ਵੱਲੋਂ ਵੱਡੇ ਪੱਧਰ 'ਤੇ ਪਿੰਡ ਦੇ ਸਰਪੰਚਾਂ, ਨੰਬੜਦਾਰਾਂ ਅਤੇ ਪੰਜਾਬ ਸਰਕਾਰ ਦੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਔਰ ਸਿਆਸੀ ਲੀਡਰਾਂ ਦੀ ਮਿਲੀ ਭੁਗਤ ਦੇ ਨਾਲ ਅਰਬਾਂ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਦਾਸ ਨੇ 2011 ਦੇ ਵਿੱਚ ਜਦੋਂ ਇਹ ਪੰਜਾਬ ਸਰਕਾਰ ਵੱਲੋਂ ਮੋਹਾਲੀ ਜ਼ਿਲ੍ਹੇ ਦਾ ਮਾਸਟਰ ਪਲੈਨ ਬਣਾਇਆ ਗਿਆ ਸੀ, ਉਦੋਂ ਤੋਂ ਜਿਹੜੀ ਹੈ PR7 200 ਫੁੱਟ ਚੌੜੀ ਸੜਕ ਅਕਵਾਇਰ ਕਰਨ ਵਾਸਤੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਗਮੰਡਾ ਵੱਲੋਂ। ਇਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਇਸ ਦੀ RTI ਲਗਾਈ ਵੀ ਇਹ ਜਿਹੜਾ PR7 200 ਫੁੱਟ ਚੌੜੀ ਸੜਕ ਤੋਂ ਦੋਨੇ ਸਾਈਡਾਂ 10-10 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਇਹ ਕਿਸ ਪਰਪਸ ਵਾਸਤੇ ਕੀਤੀ ਜਾ ਰਹੀ ਹੈ ਅਤੇ ਇਸ ਦੇ ਨੋਟੀਫਿਕੇਸ਼ਨ ਦੀ ਕਾਪੀ ਦਿੱਤੀ ਜਾਵੇ, ਤਾਂ ਗਮੰਡਾ ਵੱਲੋਂ ਕੋਈ ਇਸਦਾ RTI 'ਚ ਜਵਾਬ ਨਹੀਂ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਮੈਂ ਜੋ ਆਪਣੇ ਪਿੰਡ ਨਗਲਾ ਦੇ ਵਿੱਚ PR7 200 ਫੁੱਟ ਚੌੜੀ ਸੜਕ ਲਈ ਅਕਵਾਇਰ ਕੀਤੀ ਜਾ ਰਹੀ ਜ਼ਮੀਨ ਦੇ ਬਾਰੇ ਅਸੀਂ ਗ੍ਰਾਮ ਪੰਚਾਇਤ ਪੰਚਾਇਤ ਮੈਂਬਰਾਂ ਵੱਲੋਂ ਮਿਲ ਕੇ ਇੱਕ ਕੁਲੈਕਟਰ ਲੈਂਡ ਐਕੁਜੀਸ਼ਨ ਪੁੱਡਾ ਜੀ ਨੂੰ ਅਸੀਂ ਲਿਖਤੀ ਮੰਗ ਪੱਤਰ ਦਿੱਤਾ ਸੀ, ਦਰਖਾਸਤ ਦਿੱਤੀ ਸੀ ਵੀ ਜੋ ਪਿੰਡ ਨਗਲਾ ਦੀ ਸ਼ਾਮਲਾਟ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਉਸਦਾ ਜਿਹੜਾ ਮੁਆਵਜ਼ਾ ਉਹ ਗ੍ਰਾਮ ਪੰਚਾਇਤ ਪੰਜਾਬ ਸਰਕਾਰ ਦੇ ਫੰਡ 'ਚ ਜਮ੍ਹਾਂ ਹੋਣਾ ਚਾਹੀਦਾ ਹੈ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਪਿੰਡ ਨਗਲਾ ਦੀ ਸ਼ਾਮਲਾਟ ਜ਼ਮੀਨ ਅਕਵਾਇਰ ਕੀਤੀ ਗਈ ਸੀ ਉਸ ਦੇ ਵਿੱਚ ਇੱਕ ਸੁਖਨਾ ਪੇਪਰ ਮਿਲ ਕੰਪਨੀ ਨੂੰ ਉਹ ਦਿੱਤੀ ਗਈ ਸੀ ਭੌਂ ਪ੍ਰਾਪਤੀ ਉਦਯੋਗ ਵਿਭਾਗ ਵੱਲੋਂ, ਪਰ ਉਸ ਜ਼ਮੀਨ ਨੂੰ ਜਿਹੜੀ ਭੌਂ ਪ੍ਰਾਪਤੀ ਉਦਯੋਗ ਵਿਭਾਗ ਨਾਲ ਸ਼ਰਤਾਂ ਲੱਗੀਆਂ ਗਈਆਂ ਸਨ, ਨਿਯਮ ਦੀ ਸ਼ਰਤਾਂ ਦੀ ਉਲੰਘਣਾ ਕਰਕੇ ਪੇਪਰ ਮਿਲ ਕੰਪਨੀ ਨੇ ਇਹ ਜ਼ਮੀਨ ਅੱਗੇ ਕੌਡੀਆਂ ਦੇ ਭਾਅ ਵੇਚ ਦਿੱਤੀ ਸੀ, ਔਰ ਜੋ ਕਿ ਗੌਰਮੈਂਟ ਭੌਂ ਪ੍ਰਾਪਤੀ ਉਦਯੋਗ ਵਿਭਾਗ ਵੱਲੋਂ ਅਕਵਾਇਰ ਕੀਤੀ ਹੋਈ ਜ਼ਮੀਨ ਦੁਬਾਰਾ ਕਲੈਕਟਰ ਲੈਂਡ ਐਕੁਜੀਸ਼ਨ ਪੁੱਡਾ ਵੱਲੋਂ ਉਸੇ ਅਕਵਾਇਰ ਕੀਤੀ ਹੋਈ ਜ਼ਮੀਨ ਨੂੰ ਅਕਵਾਇਰ ਕਰਕੇ ਜਿਹੜਾ ਉਸ ਅਕਵਾਇਰ ਦਾ ਮੁਆਵਜ਼ਾ ਇੱਕ ਪ੍ਰਾਈਵੇਟ ਬਿਲਡਰਾਂ ਨੂੰ ਦਿੱਤਾ ਗਿਆ, ਪ੍ਰਾਈਵੇਟ ਖੇਵਟਦਾਰਾਂ ਨੂੰ ਦਿੱਤਾ ਗਿਆ, ਜੋ ਕਿ ਪੰਚਾਇਤ ਦੇ ਫੰਡ ਦੇ ਵਿੱਚ ਤਕਰੀਬਨ 10 ਕਰੋੜ ਰੁਪਏ ਦਾ ਫੰਡ ਬਣਦਾ ਸੀ, ਜੋ ਕਿ ਸਰਪੰਚ ਦੀ ਮਿਲੀ ਭੁਗਤ ਨਾਲ ਕੇਵਲ 31,25,000 ਵਸੂਲ ਕੀਤਾ, ਬਾਕੀ 10 ਕਰੋੜ ਦੇ ਕਰੀਬ ਜਿਹੜੀ ਰਾਸ਼ੀ ਹੈ ਉਹ ਪ੍ਰਾਈਵੇਟ ਬਿਲਡਰਾਂ ਦੇ ਖਾਤੇ ਵਿੱਚ ਚਲੇ ਗਈ। ਦਾਸ ਇਸ ਸ਼ਾਮਲਾਤ ਲੈਂਡ ਸਕੈਮ ਸੰਬੰਧੀ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਲਿਖਤੀ ਤੌਰ 'ਤੇ ਦਰਖਾਸਤਾਂ ਵੀ ਦਿੱਤੀਆਂ, ਔਰ ਹੁਣ ਜਿਹੜੀ ਦਾਸ ਦੇ ਖਿਲਾਫ਼ ਇਸ ਸ਼ਾਮਲਾਤ ਲੈਂਡ ਸਕੈਮ ਨੂੰ ਜਿਹੜਾ ਹੈ ਆਵਾਜ਼ ਨੂੰ ਬੰਦ ਕਰਾਉਣ ਵਾਸਤੇ 20-22 ਮੁਕੱਦਮੇ ਦਰਜ ਕਰਕੇ ਮੇਰੀ ਆਵਾਜ਼ ਨੂੰ ਬੰਦ ਕਰਾਉਣ ਵਾਸਤੇ ਕੋਸ਼ਿਸ਼ ਕੀਤੀ ਗਈ,
ਅਤੇ ਵਾਰ ਵਾਰ ਜੇਲ੍ਹਾਂ 'ਚ ਜਾਣਾ ਪਿਆ। ਇਸ ਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ PR7 200 ਫੁੱਟ ਚੌੜੀ ਸੜਕ ਨੈਸ਼ਨਲ ਏਅਰਪੋਰਟ ਦੇ ਲਈ ਮਾਸਟਰ ਪਲੈਨ ਦੇ ਵਿੱਚ ਬਣਾਈ ਜਾ ਰਹੀ ਹੈ, ਅੱਜ ਜਿਹੜੀ ਪਟਿਆਲਾ ਲਾਈਟ ਪੁਆਇੰਟ ਏਅਰਪੋਰਟ ਚੌਂਕ ਹੈ, ਭੁੱਡਾ ਛੱਤ ਸਤਾਵਗੜ੍ਹ ਅੱਗੇ ਸਿੰਘਪੁਰਾ ਨਗਲਾ ਹੁੰਦੇ ਹੋਏ ਸਨੌਲੀ ਗਾਜ਼ੀਪੁਰ ਦੀ ਪਿੰਡ ਦੀ ਜ਼ਮੀਨਾਂ ਦੇ ਵਿੱਚੋਂ ਪੰਚਕੂਲੇ ਰੋਡ ਜਾਣਾ ਹੈ। ਇਸ ਦੇ ਵਿੱਚ ਜਿਹੜੀ 542 ਏਕੜ ਭੁੱਡਾ ਸਿੰਘਪੁਰਾ ਅਤੇ ਨਗਲਾ ਦੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਅਕੁਆਇਰ ਕਰਨ ਵਾਸਤੇ, ਉਹ 2012 ਦੇ ਵਿੱਚ ਸਰਕਾਰ ਨੂੰ ਰੱਦ ਕਰਨਾ ਪਿਆ। ਇਸ ਦੇ ਵਿੱਚ ਜਿਹੜੀ ਇਹ ਪਿੱਛੇ ਪਿੰਡਾਂ ਦੀ 1.5 ਕਰੋੜ ਦੇ ਹਿਸਾਬ ਨਾਲ ਜ਼ਿਮੀਂਦਾਰਾਂ ਨੂੰ ਮੁਆਵਜ਼ਾ ਦੇ ਕੇ ਬਾਹਰ ਕੱਢ ਦਿੱਤਾ ਗਿਆ, ਅੱਜ ਉਹਦੇ ਵਿੱਚ ਐਰੋ ਸਿਟੀ ਜੋ ਬਣੀ ਗਈ ਆ ਔਰ ਸੈਕਟਰ ਬਣ ਰਿਹਾ, ਉਹਦੇ ਵਿੱਚ ਜਿਹੜਾ 100 ਗਜ਼ ਦਾ ਪਲਾਟ ਹੈ ਉਹ 70 ਲੱਖ ਰੁਪਏ ਦਾ ਵਿਕ ਰਿਹਾ ਹੈ। ਇਸ ਤਰ੍ਹਾਂ ਇਹ ਬਹੁਤ ਵੱਡੇ ਪੱਧਰ 'ਤੇ ਇਹ ਜ਼ਮੀਨਾਂ ਜ਼ਿਮੀਂਦਾਰਾਂ ਤੋਂ ਹੜੱਪ ਕੇ ਅੱਗੇ ਪ੍ਰਾਈਵੇਟ ਬਿਲਡਰਾਂ ਨੂੰ ਦਿੱਤੀਆਂ ਗਈਆਂ, ਜਿਹਦੇ ਵਿੱਚ ਭੁੱਡਾ ਸਿੰਘਪੁਰਾ ਸਤਾਵਗੜ੍ਹ ਅੱਗੇ ਜਿਹੜਾ ਹੈ ਅੱਜ ਉਸ ਜ਼ਿਮੀਂਦਾਰ ਦਾ ਨੋਟੀਫਿਕੇਸ਼ਨ ਇਹ ਜਿਹੜਾ ਰੱਦ ਹੋਣ ਕਾਰਨ ਅੱਜ 20 ਕਰੋੜ ਰੁਪਏ ਦਾ ਏਕੜ ਵਿਕ ਰਿਹਾ ਹੈ। ਨਗਲਾ ਸਾਹਿਬ ਜੀ, ਇਹ ਟੋਟਲ ਜ਼ਮੀਨ ਕਿੰਨੀ ਹੈ ਜਿਹੜੀ ਇਹ ਲੈਂਡ ਮਾਫੀਆ ਨੇ ਖਰੀਦੀ ਹੈ, ਔਰ ਕਿੰਨੇ ਰੇਟ 'ਤੇ ਇੱਕ ਏਕੜ ਖਰੀਦਿਆ ਸੀਗਾ, ਅਤੇ ਉਹਦੀ ਟੋਟਲ ਕਿੰਨੀ ਕੁ ਅਮਾਊਂਟ ਬਣਦੀ ਹੈ ਜਿਹੜੀ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਨਹੀਂ ਹੋ ਸਕੀ? ਇਹਦੇ ਵਿੱਚ ਜਿਹੜੀ ਇਹ ਹੈ 32 ਬਿਘੇ ਦੇ ਕਰੀਬ ਸੀ ਜੋ PR7 200 ਫੁੱਟ ਚੌੜੀ ਸੜਕ ਲਈ ਅਕੁਆਇਰ ਕੀਤੀ ਗਈ ਸੀ, ਜਿਸ ਦਾ ਮੁਆਵਜ਼ਾ 10 ਕਰੋੜ ਦੇ ਕਰੀਬ ਬਣਦਾ ਸੀ, ਜੋ ਪੰਜਾਬ ਸਰਕਾਰ ਗ੍ਰਾਮ ਪੰਚਾਇਤ ਦੇ ਫੰਡ 'ਚ ਜਾਣਾ ਸੀ, ਪਰ ਸਰਪੰਚ ਔਰ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਇਹ 10 ਕਰੋੜ ਰੁਪਏ ਦਾ ਜਿਹੜਾ ਫੰਡ ਹੈ ਉਹ ਪ੍ਰਾਈਵੇਟ ਬਿਲਡਰਾਂ ਨੂੰ ਦਿੱਤਾ ਗਿਆ। ਅਤੇ ਅੱਜ ਇਸ ਕੇਸ ਦੀ ਕੀ ਕੰਡੀਸ਼ਨ ਹੈ, ਤੁਹਾਨੂੰ ਕਿੰਨੇ ਸਾਲ ਹੋ ਗਏ ਇਨਸਾਫ ਲਈ, ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਇਲਾਕੇ ਦੇ ਜਿਹੜੇ ਲੋਕ ਨੇ ਉਹ ਮਦਦ ਲਈ ਤੁਹਾਡੇ ਨਾਲ ਖੜ੍ਹੇ ਨੇ, ਕੋਈ ਐਜੀਟੇਸ਼ਨ ਕਰਦੇ ਆ, ਕੋਈ ਧਰਨੇ ਦਿੰਦੇ, ਕਿਹੜੇ ਕਿਸ ਤਰ੍ਹਾਂ ਦੀ? ਸਾਡੇ ਵੱਲੋਂ ਇੱਕ NGO ਬਣਾਈ ਗਈ ਹੈ, ਕੋਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਇੰਡੀਆ, ਜੋ 10-10-2014 ਨੂੰ ਅਸੀਂ ਚੰਡੀਗੜ੍ਹ ਤੋਂ ਰਜਿਸਟ੍ਰੇਸ਼ਨ ਕਰਵਾਈ ਸੀ, ਜਿਸ ਦੇ ਵਿੱਚ ਸਾਡੀ ਇਹ ਸੰਸਥਾ ਇਹ ਪੰਚਾਇਤੀ ਸ਼ਾਮਲੜ ਜ਼ਮੀਨਾਂ ਨੂੰ ਬਚਾਉਣ ਵਾਸਤੇ ਦਰਖਾਸਤਾਂ ਸ਼ਿਕਾਇਤਾਂ ਧਰਨੇ ਪ੍ਰਦਰਸ਼ਨ ਆਦਿ ਕਰ ਰਹੀ ਹੈ, ਵੀ ਤਾਂ ਜੋ ਜਿਹੜੇ ਚੰਡੀਗੜ੍ਹ ਦੇ ਆਸ ਪਾਸ ਦੇ ਲੋਕ ਜਿਨ੍ਹਾਂ ਦੀਆਂ ਕੌਡੀਆਂ ਦੇ ਭਾਅ ਜ਼ਮੀਨਾਂ ਖਰੀਦ ਕੇ ਹੜੱਪ ਕੇ ਅੱਗੇ ਇਹ ਬਿਲਡਰਾਂ ਨੂੰ ਵੱਡੇ ਦਾਮਾਂ 'ਚ ਵੇਚੀਆਂ ਜਾ ਰਹੀਆਂ ਹਨ। ਇਸ ਤਰ੍ਹਾਂ ਇੱਕ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਚੰਡੀਗੜ੍ਹ ਦੇ ਆਸ ਪਾਸ ਜਿਹੜਾ ਪੈਰੀਫੈਰੀ ਕੰਟਰੋਲ ਐਕਟ ਹੈ, ਜਦੋਂ ਚੰਡੀਗੜ੍ਹ ਸ਼ਹਿਰ ਵਸਿਆ ਸੀ ਤਾਂ ਉਦੋਂ ਦਾ ਐਕਟ ਅੱਜ ਵੀ ਲਾਗੂ ਹੈ ਕਿ ਲਾਲ ਡੋਰੇ ਤੋਂ ਬਾਹਰ ਕਿਸੇ ਤਰ੍ਹਾਂ ਦੀ ਕੋਈ ਪਿੰਡ ਵਾਸੀ ਉਸਾਰੀ ਨਹੀਂ ਕਰ ਸਕਦਾ। ਜੇਕਰ ਪਿੰਡ ਵਾਲਿਆਂ ਨੂੰ ਕਿਸੇ ਮੱਝ ਵਾਸਤੇ ਜਾਂ ਕੋਈ ਟਿਊਬਵੈੱਲ 'ਤੇ ਕੋਠਾ ਬਣਾਉਣ ਵਾਸਤੇ ਤਾਂ ਪੈਰੀਫੈਰੀ ਕੰਟਰੋਲ ਐਕਟ ਦਾ ਜਿਹੜਾ ਗੰਡਾਸਾ ਹੈ ਉਹ ਤਰਤ ਪਰ ਰਹਿੰਦਾ ਹੈ, ਪਰ ਅੱਜ ਇਹ ਚੰਡੀਗੜ੍ਹ ਦੇ ਆਸ ਪਾਸ ਇਹ ਹਾਊਸਿੰਗ ਬਿਲਡਿੰਗ ਨੂੰ ਜਿਹੜੀਆਂ ਐਡੀ ਐਡੀਆਂ ਮੰਜ਼ਲਾਂ ਬਣ ਰਹੀਆਂ ਹਨ, ਇਹਨਾਂ ਨੂੰ ਮਨਜ਼ੂਰੀ ਕਿਸ ਤਰ੍ਹਾਂ ਮਿਲ ਗਈ, ਔਰ ਇਹ ਮੰਜ਼ਲਾਂ ਅਗਰ 14-14, 20-20 ਮੰਜ਼ਲਾਂ ਬਣੀਆਂ, ਇਸ ਦੇ ਵਿੱਚ ਉਹ ਸਾਫ ਨਸ਼ਟ ਆਉਂਦਾ, ਜੇ ਕਦੇ ਮਾੜਾ ਮੋਟਾ ਹੁਕਮ ਆ ਗਿਆ ਤਾਂ ਇਹ ਸਾਰੀ ਜਨਤਾ ਇਹਨਾਂ ਦੇ ਵਿੱਚ ਜਿਹੜੀ ਵੱਸ ਰਹੇ ਹਾਂ ਲੋਕ ਉਹਨਾਂ ਦੀ ਮੌਤ ਅਵਸ਼ ਹੈ ਕਿ ਇਹ ਐਡੀ ਐਡੀ ਬਿਲਡਿੰਗਾਂ ਇਹਨਾਂ ਅਫਸਰਾਂ ਨੇ ਕਿਵੇਂ ਪ੍ਰਵਾਨਗੀ ਦਿੱਤੀ। ਇਹਦੇ ਤੋਂ ਸਾਫ ਝਲਕ ਆਉਂਦਾ ਵੀ ਜਿਹੜੀ ਪੰਜਾਬ ਸਰਕਾਰ ਦੀ ਮਸ਼ੀਨਰੀ ਹੈ, ਸਰਕਾਰੀ ਅਫਸਰ ਹੈ, ਇਹ ਵੱਡੇ ਵੱਡੇ ਬਿਲਡਰ ਹੈ, ਇਹਨਾਂ ਦੀ ਮਿਲੀ ਭੁਗਤ ਨਾਲ ਇਹ ਕਾਨੂੰਨਾਂ ਦੀ ਨਿਯਮਾਂ ਦੀ ਉਲੰਘਣਾ ਕਰਕੇ ਬਣਾਏ ਜਾ ਰਹੇ ਹਾਂ, ਅਤੇ ਭੋਲੇ ਭਾਲੇ ਜਿਹੜਿਆਂ ਨੇ ਆਪਣੀ ਮਿਹਨਤ ਦੇ ਨਾਲ ਪੈਸਾ ਇਕੱਠਾ ਕਰਕੇ ਇਹਨਾਂ ਦੇ ਵਿੱਚ ਰਹਿਸਾਂ ਬਣਾਈਆਂ, ਉਹਨਾਂ ਦਾ ਕਦੇ ਵੀ ਕਿਸੇ ਟਾਈਮ ਕੋਈ ਹੁਕਮ ਆ ਗਿਆ ਤਾਂ ਸਾਰਾ ਮਲਵਾ ਮੇਟ ਹੋ ਸਕਦਾ। ਨਾਲੇ ਜੀ, ਇਹ ਜਿਹੜੀ ਇੱਕ ਸੁਖਨਾ ਪੇਪਰ ਮਿੱਲ ਹੈ, ਸਭ ਤੋਂ ਪਹਿਲਾਂ ਇਹਨੇ ਇਹ ਜ਼ਮੀਨ ਖਰੀਦੀ ਸੀ, ਅਤੇ ਇਹਦੇ ਬਾਰੇ ਤੁਸੀਂ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਇਹ ਅਸਲੀ ਸਟੋਰੀ ਮਤਲਬ ਕਿੱਥੋਂ ਸਟਾਰਟ ਹੁੰਦੀ ਹੈ, ਅਤੇ ਅੱਜ ਇਹਦੀ ਕੰਡੀਸ਼ਨ ਕੀ ਹੈ ਜੀ? ਇਹਦੇ ਵਿੱਚ ਜਿਹੜੀ ਭੌਂ ਪ੍ਰਾਪਤੀ ਉਦਯੋਗ ਵਿਭਾਗ ਵੱਲੋਂ 79-81 ਦੇ ਵਿੱਚ ਪਿੰਡ ਦੀ ਸ਼ਾਮਲਾਰ ਜ਼ਮੀਨ ਔਰ ਕੁਝ ਖੇਵੜਦਾਰਾਂ ਦੀ ਜ਼ਮੀਨ ਨੂੰ ਅਕੁਆਇਰ ਕਰਕੇ ਸੁਖਨਾ ਪੇਪਰ ਮਿੱਲ ਕੰਪਨੀ ਨੂੰ ਦਿੱਤਾ ਗਿਆ ਸੀ, ਜਿਸ ਦੇ ਵਿੱਚ
ਵੀ ਆਸ ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਆਮ ਜਨਤਾ ਨੂੰ ਰੁਜ਼ਗਾਰ ਦਾ ਇੱਕ ਸਾਧਨ ਬਣੇਗਾ। ਲੇਕਿਨ ਇਸ ਦੇ ਵਿੱਚ ਜਿਹੜੀ 24 ਜਨਵਰੀ 1981 ਨੂੰ ਸੇਲ ਡੀਡ ਭੌਂ ਪ੍ਰਾਪਤੀ ਉਦਯੋਗ ਵਿਭਾਗ ਵੱਲੋਂ ਤਿਆਰ ਕੀਤੀ ਗਈ ਸੀ, ਜਿਸ ਦੀ ਰਜਿਸਟ੍ਰੇਸ਼ਨ ਨਹੀਂ ਪਾਸ ਹੋਈ ਔਰ ਉਸ ਤੋਂ ਬਾਅਦ 75 ਵਿਘੇ 2 ਵਿਸਵੇ ਦਾ ਦੁਬਾਰਾ ਨੋਟੀਫਿਕੇਸ਼ਨ ਜਾਰੀ ਕਰਕੇ ਅਕੁਆਇਰ ਕੀਤੀ ਗਈ। ਉਸ ਦੇ ਵਿੱਚ ਵੀ 50 ਵਿਘੇ ਸ਼ਾਮਲਾਟ ਸੀਗੀ, 25 ਵਿਘੇ ਦੇ ਕਰੀਬ ਜਿਹੜੀ ਜ਼ਮੀਨ ਆ ਉਹ ਖੇਫੜਦਾਰਾਂ ਦੀ ਸੀ। ਉਸ ਦੀ ਜਿਹੜੀ 3584 ਨੂੰ ਸੇਲ ਡੀਡ ਹੋਈ ਹੈ ਉਸ ਦੇ ਵਿੱਚ ਰਜਿਸਟਰਡ ਹੋਈ ਹੈ ਵਸੀਕਾ ਨੰਬਰ 150-3584 ਔਰ ਇਸ ਜ਼ਮੀਨ ਦੀ ਸੰਬੰਧੀ ਭੌਂ ਪ੍ਰਾਪਤੀ ਉਦਯੋਗ ਵਿਭਾਗ ਨੇ ਜਿਹੜੀ ਹੈ ਸ਼ਰਤਾਂ ਲਗਾਈਆਂ ਗਈਆਂ ਸਨ ਵੀ ਜਿਸ ਮੰਤਵ ਲਈ ਇਹ ਜ਼ਮੀਨ ਦਿੱਤੀ ਗਈ ਹੈ ਉਸੇ ਮੰਤਵ ਲਈ ਵਰਤੇਗੀ। ਅੱਗੇ ਇਸ ਜ਼ਮੀਨ ਨੂੰ ਪੰਜਾਬ ਸਰਕਾਰ ਦੀ ਪੂਰਨ ਪ੍ਰਵਾਨਗੀ ਤੋਂ ਬਿਨਾਂ ਆੜ ਰਹਿਣ ਗਿਰਵੀ ਗਹਿਣੇ ਤੋਹਫੇ ਸੇਲ ਆਦਿ ਨਹੀਂ ਕਰੇਗੀ। 2006 ਦੇ ਵਿੱਚ ਇਸ ਕੰਪਨੀ ਵੱਲੋਂ ਸੰਬੰਧਿਤ ਉਸ ਸਮੇਂ ਦੇ ਸਰਪੰਚ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਮਿਲੀ ਭੁਗਤ ਕਰਕੇ ਇਸ ਜ਼ਮੀਨ ਨੂੰ ਸੁਖਨਾ ਪੇਪਰ ਮਿੱਲ ਕੰਪਨੀ ਵੱਲੋਂ ਐਗਰੀਕਲਚਰ ਲੈਂਡ ਦਰਸਾ ਕੇ ਇੱਕ ਵੱਡੇ ਨਾਮੀ ਬਿਲਡਰ ਕੇਵਲ ਗਰਗ ਦੀਆਂ ਕੰਪਨੀਆਂ ਸਦਾ ਸ਼ਿਵ ਕਾਸਟਿੰਗ, ਸਦਾ ਸ਼ਿਵ ਇੰਟਰਪ੍ਰਾਈਜ਼ ਔਰ ਸਦਾ ਸ਼ਿਵ ਜਗਨ ਇੰਡਸਟਰੀ ਨੂੰ ਇਹ 300 ਵਿਘੇ ਜ਼ਮੀਨ ਓਨਲੀ 2.5 ਕਰੋੜ ਰੁਪਏ ਦੇ ਵਿੱਚ ਵੇਚੀ ਗਈ, ਜਿਸ ਦੇ ਵਿੱਚ 4 ਮਹੀਨਿਆਂ ਮਗਰੋਂ ਇਹਨਾਂ ਕੰਪਨੀਆਂ ਵੱਲੋਂ 1.10 ਅਰਬ ਦੀ ਜ਼ਮੀਨ ਜਿਹੜੀ ਹੈ ਅੱਗੇ ਸ਼ਿਪਰਾ ਸਟੇਟ ਕੰਪਨੀ ਨੂੰ ਇਹ ਵੇਚੀ ਗਈ ਹੈ, ਜੋ ਕਿ ਇਹ ਵਿਕ ਨਹੀਂ ਸਕਦੀ ਸੀ। ਦਾਸ ਵੱਲੋਂ ਇਸ ਨਗਲਾ ਪਿੰਡ ਦੀ ਜਿਹੜੀ ਪੰਚਾਇਤੀ ਸ਼ਾਮਲੜ ਜ਼ਮੀਨ ਸੰਬੰਧੀ ਸੰਘਰਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਜਿਹੜਾ 2011 ਦੇ ਵਿੱਚ ਸਫੈਦਾ ਅੰਦੋਲਨ ਮੰਗ ਪੱਤਰ ਸੰਬੰਧਿਤ ਸਰਕਾਰ ਨੂੰ ਔਰ ਮੁੱਖ ਮੰਤਰੀ ਪ੍ਰਧਾਨ ਮੰਤਰੀ ਤੱਕ ਰਾਸ਼ਟਰਪਤੀ ਤੱਕ ਭੇਜੇ ਗਏ ਸਨ, ਜਿਸ ਦੇ ਵਿੱਚ ਡਿਪਟੀ ਕਮਿਸ਼ਨਰ SAS ਨਗਰ ਮੋਹਾਲੀ ਨੇ DRO ਨੂੰ 20 ਦਿਨਾਂ ਦੇ ਵਿੱਚ ਪੜਤਾਲ ਰਿਪੋਰਟ ਕਰਕੇ ਜਿਹੜਾ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਸੀ। ਅਤੇ ਉਸ ਤੋਂ ਬਾਅਦ DRO ਦੀ ਪੜਤਾਲ ਰਿਪੋਰਟ ਦੇ ਵਿੱਚ DRO ਨੇ ਸਪਸ਼ਟ ਲਿਖ ਦਿੱਤਾ ਸੀ ਕਿ ਸੁਖਨਾ ਪੇਪਰ ਮਿੱਲ ਕੰਪਨੀ ਨੇ ਇਸ ਜ਼ਮੀਨ ਨੂੰ ਗੈਰ ਕਾਨੂੰਨੀ ਢੰਗ ਨਾਲ ਅੱਗੇ ਵੇਚਿਆ, ਸ਼ਰਤਾਂ ਦੀ ਉਲੰਘਣਾ ਕੀਤੀ ਅਤੇ ਡਿਪਟੀ ਕਮਿਸ਼ਨਰ ਨੇ ਉਸ ਪੜਤਾਲ ਰਿਪੋਰਟ ਨੂੰ ਦਫ਼ਤਰ ਦਾਖਲ ਕਰ ਦਿੱਤਾ। ਇਸ ਤੋਂ ਸਿੱਧ ਹੁੰਦਾ ਕਿ ਡਿਪਟੀ ਕਮਿਸ਼ਨਰ ਨੇ ਇਹ ਨਹੀਂ ਲਿਖਿਆ ਇੰਡਸਟਰੀ ਡਿਪਾਰਟਮੈਂਟ ਨੂੰ ਕਿ ਇੰਡਸਟਰੀ ਡਿਪਾਰਟਮੈਂਟ ਆਪਣੇ ਪੱਧਰ 'ਤੇ ਕਾਰਵਾਈ ਕਰੇ, ਲੇਕਿਨ ਜੋ ਕਿ ਡਿਪਟੀ ਕਮਿਸ਼ਨਰ ਕੋਲ ਇਸ ਜ਼ਮੀਨ ਦਾ ਇੰਤਕਾਲ ਮਨਜ਼ੂਰ ਕਰਨਾ ਰੱਦ ਕਰਨਾ ਸਾਰਾ ਅਧਿਕਾਰ ਡਿਪਟੀ ਕਮਿਸ਼ਨਰ ਕੋਲ ਹੁੰਦਾ। ਇਸ ਦੇ ਵਿੱਚ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਜਦੋਂ 2006 'ਚ ਇਹ ਜ਼ਮੀਨ ਵਿਕੀ ਆ, ਅਕਵਾਇਰ ਹੋਈ ਆ 1979-80 ਔਰ ਇਸ ਦਾ ਇੰਤਕਾਲ ਜਿਹੜਾ ਤਬਦੀਲ ਮਲਕੀਤ ਕੀਤਾ ਗਿਆ ਉਹ 2006 'ਚ ਕੀਤਾ ਗਿਆ 24 ਸਾਲ ਬਾਅਦ। ਇਸ ਤਰ੍ਹਾਂ ਜੋ ਕਿ ਇਹ ਬਹੁਤ ਵੱਡੇ ਪੱਧਰ 'ਤੇ ਘਪਲਾ ਕੀਤਾ ਗਿਆ, ਲੇਕਿਨ ਇਹ ਕਰੋੜਾਂ ਅਰਬਾਂ ਦੀ ਜ਼ਮੀਨ ਨੂੰ ਹੜੱਪਿਆ ਗਿਆ, ਜਿਸ ਦੇ ਵਿੱਚ ਦਾਸ ਵੱਲੋਂ ਜਿਹੜੇ 20-22 ਮੁਕੱਦਮੇ ਦਰਜ ਕੀਤੇ ਸੀ ਉਹ ਜੇਲ੍ਹ ਦੇ ਵਿੱਚ 18 ਮਹੀਨਿਆਂ ਦੇ ਵਿੱਚ 17 ਕੇਸਾਂ 'ਚੋਂ ਬਰੀ ਹੋ ਕੇ ਆਇਆ ਔਰ ਇਸ ਸ਼ਾਮਲਾਤ ਲੈਂਡ ਸਕੈਮ ਸੰਬੰਧੀ ਇੱਕ ਸ਼ਿਕਾਇਤ ਲੋਕਪਾਲ ਪੰਜਾਬ ਜੀ ਦੇ ਦਫ਼ਤਰ 'ਚ ਭੇਜੀ ਗਈ, ਜਿਸ ਦੇ ਉੱਤੇ ਜਸਟਿਸ ਰਿਟਾਇਰ ਸ਼੍ਰੀ ਵਿਨੋਦ ਕੁਮਾਰ ਸ਼ਰਮਾ ਜੀ ਵੱਲੋਂ ਜਿਹੜੀ ਆ SIT ਗਠਿਤ ਕੀਤੀ ਗਈ ਹੈ, ਜਿਸ ਦੀ ਪੜਤਾਲ ਵਿਚਾਰ ਅਧੀਨ ਹੈ ਅਤੇ ਅਗਲੀ ਜਿਹੜੀ ਤਰੀਕ ਹੈ ਉਹ 11 ਅਗਸਤ ਵਿਚਾਰ ਅਧੀਨ ਹੈ। ਔਰ ਦੂਜੀ ਜਿਹੜੀ ਕੰਪਲੇਂਟ ਅਸੀਂ ਚੀਫ ਮਿਨਿਸਟਰ ਪੰਜਾਬ ਸਰਦਾਰ ਅਮਰਿੰਦਰ ਸਿੰਘ ਜੀ ਨੂੰ ਦਿੱਤੀ ਸੀ 22/12/2020 ਨੂੰ, ਜਿਸ ਦੀ ਪੜਤਾਲ ਜਿਹੜੀ ਹੈ ਵਿਰੋਧੀ ਧਿਰ ਦੇ ਨੇਤਾ ਵੱਲੋਂ ਮਾਰਕ ਕਰਕੇ ਡਾਇਰੈਕਟਰ ਵਿਜੀਲੈਂਸ ਬਿਊਰੋ ਆਫ ਪੰਜਾਬ ਜੀ ਨੂੰ ਪੜਤਾਲ ਲਈ ਭੇਜੀ ਗਈ ਹੈ, ਜਿਸ ਦੀ ਪੜਤਾਲ DSP ਮੋਹਾਲੀ ਜ਼ਿਲ੍ਹੇ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਸਾਡੇ ਬਿਆਨ ਦਰਜ ਕੀਤੇ ਗਏ ਹਨ।
सारे दस्तावेज जमा करवा दिते गए हैं। अगली कार्रवाई उन्हां वल्लों आरंभी जानी है। इस तरह ये शाम लाल सैन लैंड स्कैम संबंधी लंबे शर्म तो संघर्ष करता आ रहा हाँ तो आखिरी श्वासा तक करता रहा। ਤੁਸੀਂ ਇੰਨੇ ਲੰਮੇ ਸਮੇਂ ਤੋਂ ਇਨਸਾਫ ਲਈ ਸੰਘਰਸ਼ ਕਰ ਰਹੇ, ਤੁਹਾਨੂੰ ਹੁਣ ਐਂਡ 'ਚ ਕੀ ਜਾਪਦਾ ਵੀ ਇਨਸਾਫ ਮਿਲੂਗਾ? ਦੇਖੋ ਜੀ, ਜਿਸ ਤਰ੍ਹਾਂ ਦੇ ਨਾਲ ਇਨਕੁਆਰੀਆਂ ਪੜਤਾਲਾਂ ਚੱਲ ਰਹੀਆਂ ਵੱਡੇ ਵੱਡੇ, ਜਿਵੇਂ ਹੁਣ 84 ਵਾਲੇ ਦੰਗਿਆਂ ਦੀ ਲਾ ਲਓ ਤੁਸੀਂ, ਵੀ ਕਿਵੇਂ ਇਨਕੁਆਰੀਆਂ ਪੜਤਾਲਾਂ ਅਦਾਲਤਾਂ ਦੇ ਵਿੱਚ, ਜਿਵੇਂ ਹੁਣ ਬੇਅਦਬੀ ਦੇ ਮਾਮਲੇ ਦੇ ਵਿੱਚ ਕੀ ਰਿਜ਼ਲਟ ਨਿਕਲਿਆ, ਅਤੇ ਇਹ ਜਿਹੜੀਆਂ ਸਰਕਾਰਾਂ ਦੇ ਭ੍ਰਿਸ਼ਟ ਅਧਿਕਾਰੀ ਸਿਆਸੀ ਲੀਡਰ ਔਰ ਜਿਹੜੇ ਲੈਂਡ ਮਾਫੀਆ, ਮਾਈਨਿੰਗ ਮਾਫੀਆ, ਹਾਊਸਿੰਗ ਪ੍ਰੋਜੈਕਟ ਮਾਫੀਆ ਦੇ ਵਿੱਚ ਸ਼ਾਮਿਲ ਲੋਕ ਹਨ, ਉਹ ਵੱਡੇ ਜਿਹੜੇ ਆ ਪੈਸੇ ਦੇ ਕੇ ਕਾਨੂੰਨ ਦੀਆਂ ਨਿਯਮਾਂ ਦੀਆਂ ਉਲੰਘਣਾ ਕਰਕੇ ਜੋ ਵੱਡੇ ਵੱਡੇ ਲੋਕਾਂ ਦੇ ਲਈ ਜਿਹੜਾ ਹੈ ਫਾਇਦਾ ਪਹੁੰਚਾਉਣ ਵਾਸਤੇ ਇਹ ਕੰਮ ਕਰਦੇ ਹਨ। ਜਿਵੇਂ ਕਿ ਮਾਲ ਰਿਕਾਰਡ ਦੇ ਵਿੱਚ ਹਰ 3 ਮਹੀਨੇ ਬਾਅਦ ਜਿਹੜਾ ਹੈ ਰਿਕਾਰਡ DC ਵੱਲੋਂ ਤਸਦੀਕ ਕੀਤਾ ਜਾਂਦਾ ਹੈ ਅਤੇ ਸਾਡਾ ਤਾਂ 24 ਸਾਲ ਦੇ ਵਿੱਚ ਕੀ ਕੀਤਾ ਕੀ ਹੋਇਆ, ਇੰਨਾ ਰੌਲਾ ਪਾਉਣ ਦੇ ਬਾਵਜੂਦ ਵੀ, ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ 14 ਸਾਲ ਹੋ ਗਏ ਸੰਘਰਸ਼ ਕਰਦੇ ਨੂੰ, ਇੱਥੇ ਕੋਈ ਇਨਸਾਫ ਨਹੀਂ ਮਿਲ ਰਿਹਾ ਸਮੇਂ ਸਿਰ। ਇਸ ਤਰ੍ਹਾਂ ਵੱਡੇ ਵੱਡੇ ਜਥੇਬੰਦੀਆਂ ਔਰ ਸੁਸਾਇਟੀਆਂ ਬਹੁਤ ਉਪਰਾਲੇ ਕਰ ਰਹੇ ਹਨ, ਜਿਵੇਂ ਕਿ ਹੁਣ ਕਾਲੇ ਕਾਨੂੰਨਾਂ ਸੰਬੰਧੀ 3 ਕਾਨੂੰਨਾਂ ਨੂੰ ਰੱਦ ਕਰਨ ਵਾਸਤੇ ਕਿਸਾਨਾਂ ਵੱਲੋਂ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਉਸ ਦੇ ਲਈ ਅਸੀਂ ਜਿਵੇਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਤੇ ਜਦੋਂ ਤੱਕ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ ਉਦੋਂ ਤੱਕ ਅਸੀਂ ਉਹਨਾਂ ਦਾ ਸਮਰਥਨ ਇਸੇ ਤਰ੍ਹਾਂ ਜਾਰੀ ਰੱਖਾਂਗੇ। ਅਤੇ ਇਸੇ ਤਰ੍ਹਾਂ ਜਿਹੜੀਆਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਨੂੰ ਹੜੱਪਿਆ ਜਾ ਰਿਹਾ ਉਹਨਾਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਰੱਖਾਂਗੇ। ਸੋ ਇਹ ਸਨ ਸਰਦਾਰ ਅਵਤਾਰ ਸਿੰਘ ਨਗਲਾ ਜੀ, ਜਿਹੜੇ ਪਿਛਲੇ 14 ਸਾਲਾਂ ਤੋਂ ਸ਼ਾਮਲਾਟ ਜ਼ਮੀਨਾਂ ਜਿਹੜੀਆਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਸਿਆਸੀ ਲੀਡਰਾਂ ਦੀ ਮਿਲੀਭੁਗਤ ਨਾਲ ਜਿਹੜੇ ਕਾਰਪੋਰੇਟ ਘੁਰਾਣੇ ਨੇ ਉਹਨਾਂ ਵੱਲੋਂ ਦੱਬੀਆਂ ਜਾ ਰਹੀਆਂ। ਸੋ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਨਸਾਫ ਲੈਣ ਲਈ ਆਖਰੀ ਦਮ ਤੱਕ ਸੰਘਰਸ਼ ਕਰਦੇ ਰਹਾਂਗੇ ਅਤੇ ਇਹਨਾਂ ਦੀ ਇਹ ਵੀ ਡਿਮਾਂਡ ਹੈ ਕਿ ਜਿਹੜੀਆਂ ਕਿਸਾਨ ਯੂਨੀਅਨਾਂ ਹੈਗੀਆਂ ਉਹਨਾਂ ਨੂੰ ਅਸੀਂ ਮਦਦ ਦੇ ਰਹੇ ਹਾਂ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਪੰਚਾਇਤੀ ਜ਼ਮੀਨਾਂ ਜਿਹੜੀਆਂ ਅਧਿਕਾਰੀਆਂ ਵੱਲੋਂ ਸਿਆਸੀ ਲੀਡਰਾਂ ਵੱਲੋਂ ਮਿਲੀ ਭੁਗਤ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਦਿੱਤੀਆਂ ਜਾ ਰਹੀਆਂ, ਉਹਨਾਂ ਵਿੱਚ ਇਨਸਾਫ ਲੈਣ ਲਈ ਇਹਨਾਂ ਦੀ ਮਦਦ ਕੀਤੀ ਜਾਵੇ। ਸੋ ਧੰਨਵਾਦ ਸਰਦਾਰ ਅਵਤਾਰ ਸਿੰਘ ਨਗਲਾ ਜੀ ਦਾ, ਜਿਹੜੇ ਬਹੁਤ ਲੰਬੇ ਸਮੇਂ ਤੋਂ ਇਨਸਾਫ ਲਈ ਸੰਘਰਸ਼ ਕਰ ਰਹੇ ਹਨ। ਸਤਿ ਸ਼੍ਰੀ ਅਕਾਲ।